ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube ਚੈਨਲ AK ਜੌਬਸ ਅੱਡਾ ਦੇ ਵਿੱਚ। ਤਾਂ ਦੋਸਤੋ ਜਿਨ੍ਹਾਂ ਮੇਰੇ ਦੋਸਤਾਂ ਦਾ ਨਾਮ ਮੈਰਿਟ ਲਿਸਟ ਵਿੱਚ ਸੀਗਾ, ਜਿਵੇਂ ਕਿ ਕਲਰਕ IT, ਕਲਰਕ ਅਕਾਊਂਟਸ ਅਤੇ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀ ਲਿਸਟਾਂ ਦੇ ਵਿੱਚ ਸੀਗਾ, ਉਹਨਾਂ ਦੇ ਜੋ ਐਡਮਿਟ ਕਾਰਡ ਅੱਜ ਇਸ਼ੂ ਕਰ ਦਿੱਤੇ ਗਏ ਹਨ। ਤਾਂ ਦੋਸਤੋ ਕੰਬਾਈਨਡ ਜੋ ਹੈ ਐਡਮਿਟ ਕਾਰਡ ਮਿਲ ਰਿਹਾ ਹੈ, ਤੇ ਐਡਮਿਟ ਕਾਰਡ ਕਿੱਦਾਂ ਡਾਊਨਲੋਡ ਕਰਨੇ ਹਨ ਅੱਜ ਦਾ ਵੀਡੀਓ ਵਿੱਚ ਤੁਹਾਨੂੰ ਉਹ ਸਭ ਕੁਝ ਦਿਖਾਵਾਂਗੇ। ਤਾਂ ਬਣੇ ਰਹੋ ਵੀਡੀਓ ਦੇ ਲਾਸਟ तक। बिना देरी ਦੇ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ ਦੋਸਤੋ, ਆਪਾਂ ਆ ਚੁੱਕੇ ਹਾਂ PPSB ਦੀ ਅਫੀਸ਼ੀਅਲ ਸਾਈਟ ਦੇ ਹੋਮ ਪੇਜ ਤੇ। ਤਾਂ ਦੋਸਤੋ ਸਭ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਨਾਮ ਦੇ ਜੋ ਹੈ ਆਪਸ਼ਨ ਨੂੰ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਕੋਲ ਨੀਚੇ ਇੱਕ ਨਵਾਂ ਪੇਜ ਓਪਨ ਹੋ ਜਾਏਗਾ। ਇਹਦੇ ਵਿੱਚ ਹੀ ਲਓ ਜੀ ਸਕਰੋਲ ਕਰੋਗੇ ਤਾਂ ਤੁਹਾਨੂੰ ਦੋਸਤੋ ਅੱਜ 26 ਅਗਸਤ 2023 ਦਾ ਇੱਕ ਲਿੰਕ ਮਿਲੇਗਾ। ਦੋਸਤੋ ਇਸ ਲਿੰਕ ਦੇ ਉੱਪਰ ਕਲਿੱਕ ਕਰਦੇ ਹੀ ਆਪਣੇ ਕੋਲ ਇੱਕ ਨਵਾਂ ਪੇਜ ਓਪਨ ਹੋ ਜਾਏਗਾ, ਜਿਸ ਦੇ ਵਿੱਚ ਦੋਸਤੋ ਦੋ ਆਪਸ਼ਨ ਤੁਹਾਨੂੰ ਸਭ ਤੋਂ ਉੱਪਰ ਮਿਲਣਗੇ। ਅਗਰ ਤੁਸੀਂ ਸਰਚ ਕਰਨਾ ਚਾਹੁੰਦੇ ਹੋ ਐਪਲੀਕੇਸ਼ਨ ਨੰਬਰ ਅਤੇ ਡੇਟ ਆਫ ਬਰਥ ਫਿਲ ਕਰਕੇ, ਤਾਂ ਤੁਸੀਂ ਉਸ ਤਰ੍ਹਾਂ ਵੀ ਆਪਣਾ ਜੋ ਹੈ ਐਡਮਿਟ ਕਾਰਡ ਸਰਚ ਕਰ ਸਕਦੇ ਹੋ। ਜਾਂ ਫਿਰ ਦੋਸਤੋ ਤੁਸੀਂ ਦੂਸਰਾ ਤਰੀਕਾ ਹੈ, ਤੁਸੀਂ ਆਪਣਾ ਨੇਮ, ਫਾਦਰ ਨੇਮ ਅਤੇ ਡੇਟ ਆਫ ਬਰਥ ਫਿਲ ਕਰਕੇ ਆਪਣਾ ਰੋਲ ਨੰਬਰ ਜੋ ਹੈ ਡਾਊਨਲੋਡ ਕਰ ਸਕਦੇ ਹੋ। ਤਾਂ ਦੋਸਤੋ ਉੱਪਰ ਤੁਸੀਂ ਦੇਖ ਸਕਦੇ ਹੋ ਚਾरों ही नोटिफिकेशन, पंजों ही क्लर्क एडवर्टीजमेंट नंबर 15/2022, क्लर्क IT एडवर्टीजमेंट नंबर दोस्तों 15/2022, क्लर्क अकाउंट्स एडवर्टीजमेंट नंबर 15/2022। उस तो बाद दोस्तों क्लर्क कम डाटा एंट्री ऑपरेटर एडवर्टीजमेंट नंबर है जी 3/2022 ਅਤੇ क्लर्क लीगल इसका एडवर्टीजमेंट नंबर है जी 2/2022। ਤਾਂ ਦੋਸਤੋ ਸਾਰੀਆਂ ਹੀ ਵੈਕੈਂਸੀਆਂ ਦੇ ਜੋ ਰੋਲ ਨੰਬਰ ਤੁਹਾਨੂੰ ਕੰਬਾਈਨਡ ਮਿਲਣਗੇ, ਤੇ ਉਹਦੇ 'ਚ ਪੂਰੀ ਡਿਟੇਲ ਸ਼ਡਿਊਲ ਦੱਸੇ ਹੋਣਗੇ ਕਿਸ ਤਰੀਕ ਨੂੰ ਤੁਸੀਂ ਕਿਹੜਾ ਜੋ ਹੈ टाइपिंग टेस्ट देना है। हुण गल करते हैं दोस्तों, सब तो पहला तुसी आपां सर्च किया है एप्लीकेशन नंबर विद डेट ऑफ बर्थ। तो दोस्तों हर एक कैंडीडेट को अपना एप्लीकेशन नंबर तो होएगा ही। इत्थे तुसी अपना एप्लीकेशन नंबर फिल करना है। एक बार मैं क्लीयर कर देना। लो जी दोस्तों, इत्थे तुसी अपना एप्लीकेशन नंबर फिल करना है। उस तो बाद दोस्तों डेट ऑफ बर्थ फिल करनी है। दोस्तों नीचे जो कैप्चा कोड तुहानूं नज़र आ रहा है, इस कैप्चा कोड नूं थोड़ा नीचे स्क्रॉल करोगे ਤਾਂ ਤੁਹਾਡੇ ਕੋਲ ਇੱਕ ਖਾਲੀ ਸਪੇਸ ਹੈ। ਇੱਥੇ ਤੁਸੀਂ ਕੈਪਚਾ ਕੋਡ, ਇਹ ਵਾਲਾ ਕੈਪਚਾ ਕੋਡ ਨੂੰ ਫਿਲ ਕਰਕੇ ਤੁਸੀਂ ਗੈਟ ਐਡਮਿਟ ਕਾਰਡ ਤੇ ਜੋ ਹੈ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਕੋਲ ਇੱਕ ਐਡਮਿਟ ਕਾਰਡ ਓਪਨ ਹੋ ਜਾਏਗਾ। ਉਸ ਦੇ ਦੋਸਤੋ ਉੱਪਰ ਇਸ ਸਾਈਡ ਤੇ ਤੁਹਾਨੂੰ 3 ਡਾਟਸ ਨਜ਼ਰ ਆਣਗੇ, ਉਹਨਾਂ ਤੇ ਕਲਿੱਕ ਕਰਕੇ ਡਾਊਨਲੋਡ ਦੀ ਆਪਸ਼ਨ ਤੁਹਾਨੂੰ ਮਿਲ ਜਾਏਗੀ। ਤੁਸੀਂ ਆਪਣਾ ਜੋ ਹੈ ਐਡਮਿਟ ਕਾਰਡ ਡਾਊਨਲੋਡ ਕਰਕੇ ਅਤੇ ਆਪਣੇ ਨਿਸ਼ਚਿਤ ਸਮੇਂ ਤੇ ਸਹੀ ਤਰੀਕ ਤੇ ਪਹੁੰਚ ਜਾਣਾ ਹੈ ਐਡਮਿਟ ਕਾਰਡ ਦੀ ਜੋ ਹੈ टाइपिंग टैस्ट ਦੇ ਲਈ। ਤਾਂ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ ਦੋਸਤੋ। ਵੀਡੀਓ ਅਗਰ ਚੰਗਾ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਜਾਣ ਤੋਂ ਪਹਿਲਾਂ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨਾਲ ਹੀ ਦੋਸਤੋ ਬੈਲ ਦੇ ਆਈਕਨ ਨੂੰ ਪ੍ਰੈਸ ਕਰਕੇ ਉਹਦੇ 'ਚੋਂ ਆਲ ਦੀ ਆਪਸ਼ਨ ਨੂੰ ਜ਼ਰੂਰ ਸਿਲੈਕਟ ਕਰ ਲੈਣਾ, ਤਾਂ ਜੋ ਆਉਣ ਵਾਲੇ ਹਰ ਇੱਕ ਇਨਫੋਰਮੇਟਿਵ, ਵਧੀਆ ਤੇ ਚੰਗੇ ਤੁਹਾਡੇ ਫਾਇਦੇਮੰਦ ਵੀਡੀਓ ਦੇ ਲਈ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਅੱਜ ਦੇ ਵੀਡੀਓ ਵਿੱਚ ਦੋਸਤੋ ਇੰਨਾ ਹੀ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਤਦ ਤੱਕ ਦੇ ਲਈ ਬਾਏ ਬਾਏ, ਗੁੱਡ ਲੱਕ, ਜੈ ਹਿੰਦ ਦੋਸਤੋ।